हाँ जी, हेलो बच्चों। अज आपां जिहड़े लेक्चर सीरीज ते आ गए, तुहाडे कोल उत्ते लिखिया होया गणित क्विज। ठीक है जी, तां किसे भी कंपीटेटिव एग्जाम लई तुहानूं गणित चाहिदा है, तां इह बहुत बहुत चीज हेल्पफुल होएगी तुहाडे लई। ठीक है जी, ते जिहड़ा तुहाडा क्विज होण जा रिहा है गणित दा, ठीक है, स्कूल लैवल, ब्लॉक लैवल, डिस्ट्रिक्ट लैवल, पंजाब लैवल, उह सारिआं विच इह क्वेश्चनस हेल्पफुल होणगे। ठीक है जी, क्वेश्चन की आएगा मैं दसी जाऊंगा। सब तो पहला, प्रकृतिक संख्यावां की होंदियां? प्रकृतिक संख्यावां नूं आपां नैचुरल नंबर कहिंदे आं, जिहड़े काउंटिंग नंबर ने 1, 2, 3 सो ऑन, इन्हां नूं आपां प्रकृतिक संख्या कहिंदे आं। ते जे प्रकृतिक संख्या कहिंदे आं नैचुरल नंबर, इह सब तो छोटी हैगी है तुहाडे कोल, सब तो छोटी। ठीक है, सब तो छोटी हैगी है, सब तो छोटी। थोनों क्वेश्चन पूछा जाता है, सब तो छोटी प्रकृतिक संख्या केड़ी है, तो जदे तुसी वन देना है। ते जिहड़ी सब तो वड्डी है, वो लभी नहीं जा सकती। अगर आपां सब तो वड्डी दी गल करिए, तां उहदा आंसर होएगा लभी नहीं जा सकती, लभी नहीं जा सकती। सो इहदा मतलब है आपां दो क्वेश्चन प्रिपेयर कर ले। ठीक है, नेचुरल नंबर कहंदे कि इन्हों ने सब तो छोटी नेचुरल नंबर, सब तो वड्डी। ठीक है जी, उस तो बाद अंक किनू कहंदे ने? ठीक है, संख्या नू दर्शाउण लई जिहड़े चिन्ह हुंदे ने, 0 तो लैके 0, 1, 2, 3 अप टू 9, सो 10 अंक साडे कोल टोटल ने। ठीक है जी, 10 अंक साडे कोल टोटल ने, ते तुहानू पुछया जावे ठीक है अंक किन्ने ने, या अंक कहंदे किनू ने? संख्या नू दर्शाउण लई जिहड़ा संकेत हुंदा है, संख्या नू दर्शाउण लई उहनू आपां अंक कहिंदे आ। ठीक है जी, सो इहदा मतलब है तुहानू सब तो छोटी नैचुरल नंबर पता लग गई, सब तो वड्डी तुहानू पता लग गई, संख्या नू दर्शाउण वाले संकेत हैं जिहड़े तुहाडे कोल, उहनू आपां अंक कहिंदे आ। हुण क्वेश्चन आंदा है तुहानू क्विज़ विच, बोल के पुछया जाऊगा कि इह तो साडी सब तो छोटी या वड्डी तो वड्डी रकम किवें बना सकते हो। हुण जिवें सब आए, ठीक है, 4 अंकां दी संख्या बनानी है, 4 ही दित्ते होए हैं, रिपीट कोई करना नहीं, 4 अंकां दी वड्डी तो वड्डी संख्या, जे रिपीट करन नूं कहूगा तां दसूगा। ठीक है, तो बड़ी तो बड़ी अगर आपां बनाउणी हैगी है, तां बड़ा सौखा जिहा तरीका हैगा तुहाडे कोल, सब तो वड्डा आपां नूं पहला रखना पऊगा। ठीक है जी, तो सब तो वड्डा आपां नूं पहला रखना पऊगा, तां 7 सब तो वड्डा है, दूजे नंबर वाला 3 आ जाऊ, फिर 2 आ जाऊ, फिर 1 आ जाऊ, ਤਾਂ ਸਭ ਵੱਡੀ ਤੋਂ ਵੱਡੀ ਸੰਖਿਆ ਬਣ ਗਈ ਤੁਹਾਡੇ ਕੋਲ 73। ਠੀਕ ਹੈ ਜੀ, ਤੁਹਾਡੇ ਕੋਲ ਇਹ ਆ ਗਈ, ਤੁਹਾਡੇ ਕੋਲ 7321 ਕਹਿ ਲਓ। ਤਾਂ ਅਗਰ ਆਪਾਂ ਛੋਟੀ ਤੋਂ ਛੋਟੀ ਬਣਾਉਣੀ ਹੋਵੇ, ਤਾਂ ਸਭ ਤੋਂ ਪਹਿਲਾਂ ਛੋਟਾ ਲਿਖਾਂਗੇ, ਫਿਰ 1, ਫਿਰ 2, ਫਿਰ 3, ਫਿਰ 7। ਠੀਕ ਹੈ, 1237 ਆ ਜਾਏਗੀ ਤੁਹਾਡੇ ਕੋਲ, 1237। ਠੀਕ ਹੋ ਗਿਆ ਜੀ, ਤਾਂ ਇਹਦਾ ਮਤਲਬ ਹੈ ਇਹਨਾਂ ਕੁਸ਼ਚਨਾਂ 'ਚ ਤੁਹਾਨੂੰ ਦਿੱਕਤ ਨਹੀਂ ਆਏਗੀ, ਤੁਹਾਨੂੰ 3 ਅੱਖਰ 4 ਅੱਖਰ ਬੋਲ ਦਿੱਤੇ ਜਾਣਗੇ ਕੁਇਜ਼ ਦੇ ਵਿੱਚ, ਤੁਹਾਨੂੰ ਕਿਹਾ ਜਾਏਗਾ ਛੋਟੀ ਤੋਂ ਛੋਟੀ ਬੜੀ ਤੋਂ ਬੜੀ ਜਿਹੜੀ ਹੈਗੀ ਹੈ ਸੰਖਿਆ ਬਣਾਓ। ਬਟ ਉਦੋਂ ਦਿੱਕਤ ਆਉਂਦੀ ਹੈ ਜਦੋਂ 0 ਵਿੱਚ ਆ ਜਾਏ। ਹੁਣ ਜੇ ਤੁਸੀਂ ਕਹੋ ਮੈਂ ਇਹਦੀ ਬੜੀ ਤੋਂ ਬੜੀ ਬਣਾਉਣੀ ਹੈ, ਤਾਂ ਤਾਂ ਬੜੇ ਆਰਾਮ ਨਾਲ ਬਣ ਜੂਗੀ ਤੁਹਾਡੇ ਕੋਲ ਬੜੀ ਤੋਂ ਬੜੀ। ਕਿਉਂ? ਕਿਉਂਕਿ ਤੁਸੀਂ 9 ਲਿਖੋਗੇ, ਤੁਸੀਂ 4 ਲਿਖੋਗੇ, ਫਿਰ ਤੁਸੀਂ 2 ਲਿਖੋਗੇ, ਫਿਰ 0 ਲਿਖੋਗੇ, ਵੱਡੀ ਤੋਂ ਵੱਡੀ ਤਾਂ ਬਣ ਜੂਗੀ ਤੁਹਾਡੇ ਕੋਲ। ਠੀਕ ਹੈ, ਜੇ ਛੋਟੀ 'ਚ ਤੁਸੀਂ 0, 2, 4, 9 ਕਰ ਦਿੱਤਾ ਤਾਂ ਇਹ ਰੋਂਗ ਹੋ ਜਾਏਗੀ। ਕਿਉਂ ਰੋਂਗ ਹੋ ਜਾਏਗੀ ਬਾਈ? ਇਹ ਤਾਂ 4 ਅੰਕਾਂ ਦੀ ਸੰਖਿਆ ਹੀ ਨਹੀਂ ਬਣੀ ਹੈਗੀ, ਇਹ ਤਾਂ 3 ਅੰਕਾਂ ਦੀ ਸੰਖਿਆ ਬਣੀ ਹੈ, ਤਾਂ ਇਹਦਾ ਮਤਲਬ ਦੂਜੇ ਨੰਬਰ ਤੇ 0 ਆਏਗਾ। ਸੋ 0 ਸਭ ਤੋਂ ਛੋਟੀ, ਉਹ ਅੱਗੇ ਆ ਨਹੀਂ ਸਕਦੀ, ਸੋ 2 ਆਏਗਾ, 2, 0, 4, 9, ਇਹ ਛੋਟੀ ਤੋਂ ਛੋਟੀ ਹੋਏਗੀ। ਠੀਕ ਹੈ ਜੀ, ਸੋ ਤੁਹਾਨੂੰ ਅੱਖਰ ਦਿੱਤੇ ਜਾਣਗੇ, ਮੰਨ ਲਓ ਤੁਹਾਨੂੰ ਕਹਿਤਾ ਉਹਨਾਂ ਨੇ 539 ਹੈ ਜੀ। ਠੀਕ ਹੈ ਜੀ, ਬੜੀ ਤੋਂ ਬੜੀ ਸੰਖਿਆ ਬਣਾਓ, 539 ਹੈ, ਤੁਸੀਂ 953 ਕਰ ਦੋਗੇ ਤੁਹਾਡੇ ਕੋਲ। ਠੀਕ ਹੈ ਜੀ, ਸੋ ਇਸ ਚੀਜ਼ ਦਾ ਆਪਾਂ ਨੇ ਖਿਆਲ ਰੱਖਣਾ ਜੀ, ਇੱਦਾਂ ਦੀ ਸੰਖਿਆ ਬਣਾਉਣੀ ਨੈਚੁਰਲ ਨੰਬਰ, ਇੱਦਾਂ ਦਾ ਕੁਝ ਸਾਨੂੰ ਪੁੱਛਿਆ ਜਾਏਗਾ। ਉਸ ਤੋਂ ਬਾਅਦ ਪਲੇਸ ਵੈਲਿਊ ਕੀ ਹੁੰਦੀ ਹੈ ਤੁਹਾਡੇ ਪਾਸ, ਅਤੇ ਤੁਹਾਡੀ ਫੇਸ ਵੈਲਿਊ ਕੀ ਹੁੰਦੀ ਹੈ। ਠੀਕ ਹੈ ਜੀ, ਪਲੇਸ ਵੈਲਿਊ ਜਿਹੜੀ, ਇਹਨੂੰ ਆਪਾਂ ਸਥਾਨਕ ਮੁੱਲ ਕਹਿੰਦੇ ਹਾਂ, ਅਤੇ ਉਹਨੂੰ ਆਪਾਂ ਅੰਕਿਤ ਮੁੱਲ ਕਹਿੰਦੇ ਹਾਂ ਤੁਹਾਡੇ ਕੋਲ। ਠੀਕ ਹੈ, ਅੰਕਿਤ ਮੁੱਲ, ਦੇਖੋ ਫੇਸ ਵੈਲਿਊ ਤਾਂ ਜੋ ਉਹਦਾ ਫੇਸ ਹੈ ਉਹੀ ਹੁੰਦੀ ਹੈ। ਹੁਣ ਮੰਨ ਲਓ ਆਪਾਂ ਨੇ 9678 ਲਿਖ ਦਿੱਤਾ ਤੁਹਾਡੇ ਕੋਲ। ਠੀਕ ਹੈ ਜੀ, ਸੋ ਜੇ 9678 ਲਿਖ ਦਿੱਤਾ ਤੁਹਾਡੇ ਕੋਲ, ਅਗਰ ਮੈਂ ਤੁਹਾਡੇ ਕੋਲ 7 ਦਾ ਸਥਾਨਕ ਮੁੱਲ ਕੱਢਣਾ ਹੈ, ਠੀਕ ਹੈ, ਦੇਖੋ ਜੇ ਤਾਂ ਇਹਦੀ ਫੇਸ ਵੈਲਿਊ ਦੀ ਗੱਲ ਕਰਾਂਗੇ, ਠੀਕ ਹੈ, ਫੇਸ ਵੈਲਿਊ ਦੀ, ਤਾਂ ਫੇਸ ਵੈਲਿਊ ਤਾਂ ਜਿਹੜੀ ਹੈਗੀ ਹੈ ਤੁਹਾਡੇ ਕੋਲ, ਜਿਹਨੂੰ ਅਸੀਂ ਅੰਕਿਤ ਮੁੱਲ ਕਵਾਂਗੇ, ਉਹ ਤਾਂ ਜੋ ਇਹ ਅੱਖਰ ਹੈ ਉਹੀ ਹੈ, ਤਾਂ ਅੰਕਿਤ ਮੁੱਲ ਕਿੰਨਾ ਹੈ? ਤਾਂ ਇਹਦਾ 7 ਹੈ ਜੀ, ਤੁਹਾਡੇ ਕੋਲ ਫੇਸ ਵੈਲਿਊ ਤਾਂ ਇਹਦੀ 7 ਹੋ ਗਈ। ਪਰ ਜੇ ਇਹਦੀ ਸਥਾਨਕ ਮੁੱਲ ਕੱਢਣਾ ਹੋਵੇ, ਕਿਹੜੇ ਇਕਾਈ ਦਿਖਾਈ, ਤੋਂ 7 × 10 ਤੋਂ 70 ਹੋ ਜਾਏਗਾ ਜੀ ਤੁਹਾਡੇ ਕੋਲ, ਜਿਹੜਾ ਹੈਗਾ ਸਥਾਨਕ ਮੁੱਲ ਜਿਹੜਾ ਹੈਗਾ ਹੈ 7 ਦਿਹਾਈ ਦੇ ਸਥਾਨ 'ਤੇ ਹੈ, ਤਾਂ ਇਹ 70 ਹੋ ਜਾਏਗਾ ਤੁਹਾਡੇ ਕੋਲ। ਠੀਕ ਹੈ ਜੀ, ਸੋ ਇਹਦਾ ਮਤਲਬ ਕੀ ਹੈ ਕਿ ਜਿਹੜੇ ਸਥਾਨ 'ਤੇ ਹੋਊਗਾ ਤੁਹਾਡੇ ਕੋਲ, ਠੀਕ ਹੈ, ਉਹਦਾ ਅੰਕਿਤ ਮੁੱਲ ਅਤੇ ਸਥਾਨ ਦਾ ਮੁੱਲ। ਠੀਕ ਹੈ, ਹੁਣ ਜਿਵੇਂ ਆਪਾਂ 6 ਦਾ ਸਥਾਨਕ ਮੁੱਲ ਕੱਢਣਾ,
ਠੀਕ ਹੈ, 6 ਦਾ ਸਥਾਨਕ ਮੁੱਲ, ਠੀਕ ਹੈ, ਤਾਂ ਤੁਹਾਨੂੰ ਕਿਹਾ ਜਾਵੇ 6 ਦਾ ਸਥਾਨਕ ਮੁੱਲ ਹੈ। 6 ਕਿਹੜੇ ਸਥਾਨ ਤੇ ਹੈ ਬਈ? ਇਕਾਈ ਦਹਾਈ ਸੈਂਕੜਾ ਤੋਂ ਸੈਂਕੜੇ ਨਾਲ ਗੁਣਾ ਕਰ ਦੋ, ਠੀਕ ਹੈ। ਆ ਚੀਜ਼ ਜਿਹੜੀ ਸੀਗੀ ਇਹ ਅੰਕਿਤ ਮੁੱਲ ਸੀਗਾ, ਫੇਸ ਵੈਲਿਊ ਸੀ, ਉਹਨੂੰ ਸਥਾਨ ਦੀ ਵੈਲਿਊ ਨਾਲ ਗੁਣਾ ਕਰਤੀ। ਸਥਾਨ ਦਾ ਮੁੱਲ ਕੀ ਸੀ? ਸੈਂਕੜਾ। ਸਥਾਨ ਦੇ ਮੁੱਲ ਨਾਲ ਤੁਸੀਂ ਗੁਣਾ ਕਰਤਾ, ਇਸ ਕਰਕੇ ਇਹਨੂੰ ਆਪਾਂ ਸਥਾਨਕ ਮੁੱਲ ਕਹਿੰਦੇ ਹਾਂ। ਸੋ ਬੜੇ ਆਰਾਮ ਨਾਲ ਹੋ ਜਾਏਗਾ ਜੀ, ਕੋਈ ਚੱਕਰ ਨਹੀਂ ਗਾ, ਠੀਕ ਹੈ ਜੀ। ਸੋ ਨੰਬਰ ਹੋ ਗਏ, ਡਿਜਿਟ ਹੋ ਗਏ ਤੁਹਾਡੇ ਕੋਲ, ਠੀਕ ਹੈ ਜੀ। ਸੋ ਨੈਚੁਰਲ ਨੰਬਰ ਹੋ ਗਏ ਤੁਹਾਡੇ ਕੋਲ, ਠੀਕ ਹੈ ਜੀ, ਉਹਨੂੰ ਦਰਸਾਉਣ ਲਈ ਸੰਕੇਤ ਹੋ ਗਏ। ਛੋਟੀ ਵੱਡੀ ਰਕਮ ਬਣਾਉਣੀ ਹੈਗੀ ਹੈ ਬੜੇ ਆਰਾਮ ਨਾਲ, ਸਥਾਨਕ ਮੁੱਲ ਬੜੇ ਆਰਾਮ ਨਾਲ ਤੁਹਾਨੂੰ ਪਤਾ ਲੱਗ ਗਿਆ, ਠੀਕ ਹੈ। ਸੋ 6 ਦਾ ਸਥਾਨਕ ਮੁੱਲ ਕੱਢਿਆ ਇਹ ਮੈਂ, ਠੀਕ ਹੈ ਜੀ। ਇਹ ਵਾਲੀ ਚੀਜ਼ ਜਿਹੜੀ ਹੈਗੀ ਹੈ, ਸੋ ਈਜ਼ੀਲੀ ਤੁਸੀਂ ਉਹ ਤੋਂ ਬਾਅਦ ਹੋਲ ਨੰਬਰ ਨੂੰ ਪੂਰਨ ਸੰਖਿਆਵਾਂ ਕਹਿੰਦੇ ਨੇ। ਪੂਰਨ ਸੰਖਿਆਵਾਂ ਹੈਗਾ ਸਭ ਤੋਂ ਛੋਟੀ ਆ ਰਹੀ ਤੁਹਾਡੇ ਕੋਲ, ਹੈ ਨਾ, ਸਭ ਤੋਂ ਛੋਟੀ। ਬੜੀ ਦੀ ਫੇਰ ਦਿੱਕਤ ਹੈ ਇੱਥੇ, ਸਭ ਤੋਂ ਵੱਡੀ ਫੇਰ ਉਹੀ ਆਂਸਰ ਦਊਂਗੇ, ਲੱਭੀ ਨਹੀਂ ਜਾ ਸਕਦੀ, ਠੀਕ ਹੈ ਜੀ। ਤੋ ਸਭ ਤੋਂ ਬੜੀ ਜਿਹੜੀ ਹੈਗੀ ਹੈ ਲੱਭੀ ਨਹੀਂ ਜਾ ਸਕਦੀ। ਹੁਣ ਆਹ ਲਾਈਨ, ਸਾਰੀਆਂ ਪ੍ਰਕਿਰਤਿਕ ਸੰਖਿਆਵਾਂ ਪੂਰਨ ਸੰਖਿਆਵਾਂ ਵੀ ਹੁੰਦੀਆਂ ਹਨ, ਕਿਉਂਕਿ ਆਹ ਜਿਹੜੀਆਂ ਪੂਰਨ ਸੰਖਿਆਵਾਂ ਨੇ, ਠੀਕ ਹੈ ਜੀ, ਆਹ ਵਾਲੀਆਂ ਪੂਰਨ ਸੰਖਿਆਵਾਂ ਨੇ। ਤੋ ਜਦੋਂ ਆਪਾਂ ਇਹਨਾਂ ਨੂੰ, ਮੈਂ ਇੱਕ ਮਿੰਟ ਇਹਨੂੰ ਹਾਈਲਾਈਟ ਕਰਦਾ, ਠੀਕ ਹੈ। ਆਹ ਪੂਰਨ ਸੰਖਿਆ ਦੇਖੋ, ਆਹ ਸਾਰੀਆਂ ਪ੍ਰਕਿਰਤਿਕ ਹੈ, ਠੀਕ ਹੈ। ਜੇ ਪ੍ਰਕਿਰਤਿਕ ਮੈਂ 2 ਪੁੱਛਾਂ ਤਾਂ 2 ਪ੍ਰਕਿਰਤਿਕ ਸੰਖਿਆ ਪੂਰਨ ਵੀ ਹੈਗੀ। ਸਾਰੀਆਂ ਪ੍ਰਕਿਰਤਿਕ ਸੰਖਿਆਵਾਂ ਪੂਰਨ ਸੰਖਿਆਵਾਂ ਹੁੰਦੀਆਂ ਹਨ, ਬਟ ਉਲਟਾ ਟਰੂ ਨਹੀਂ ਹੈ, ਸਾਰੀਆਂ ਪੂਰਨ ਸੰਖਿਆਵਾਂ ਪ੍ਰਕਿਰਤਿਕ ਸੰਖਿਆਵਾਂ ਨਹੀਂ ਹੁੰਦੀਆਂ ਹੈਗੀਆਂ ਤੁਹਾਡੇ ਕੋਲ, ਠੀਕ ਹੈ ਜੀ। ਸੋ ਇੱਥੇ ਤੱਕ ਜਿਹੜਾ ਹੈਗਾ ਤੁਹਾਡੇ ਕੋਲ, ਜਿਹੜਾ ਹੈਗਾ ਉਹ ਤੋਂ ਬਾਅਦ ਜਿਹੜਾ ਹੈ, ਆ ਵੀ ਚਲੋ ਇੱਕ ਲਾਈਨ ਹੋਰ ਨੋਟ ਕਰ ਲਿਓ। ਕਿਸੇ ਵੀ ਸੰਖਿਆ ਵਿੱਚ 0 ਦਾ ਸਥਾਨਕ ਮੁੱਲ 0 ਹੀ ਹੁੰਦਾ ਹੈ, ਕਿਉਂਕਿ 0 ਜਿੱਥੇ ਵੀ ਜਾਏਗੀ ਉਹ ਕੋਈ ਫਰਕ ਤਾਂ ਪੈਣਾ ਨਹੀਂ। ਇੱਥੇ ਅਗਰ ਆਪਾਂ 2 0 3 ਲਿਖ ਦਿੱਤਾ ਤਾਂ 0 ਦੂਜੇ ਸਥਾਨ 'ਤੇ ਹੈ, ਤਾਂ ਜਿਹਨੂੰ 10 ਨਾਲ ਗੁਣਾ ਹੋ ਗਈ ਤਾਂ ਵੀ ਆਂਸਰ 0 ਹੀ ਰਹਿਣਾ। ਸੋ 0 ਮਰਜ਼ੀ, ਜਿਹੜੇ ਮਰਜ਼ੀ ਥਾਂ 'ਤੇ 0 ਹੋਵੇ, 0 ਦਾ ਸਥਾਨਕ ਮੁੱਲ 0 ਹੀ ਹੋਏਗਾ। ਤੁਹਾਨੂੰ ਕਹਿ ਦੇਣਗੇ ਜੀ 7302 ਹੈ ਜੀ 0 ਦਾ ਸਥਾਨਕ ਮੁੱਲ, ਤੁਸੀਂ ਸਥਾਨ ਵੀ ਨਹੀਂ ਦੇਖਣ ਦੀ ਲੋੜ ਹੈਗੀ। ਤੁਹਾਨੂੰ ਜਿੰਨਾ ਤੁਹਾਨੂੰ ਕਿਹਾ ਹੋਵੇ 0 ਦਾ ਸਥਾਨਕ ਮੁੱਲ, ਤੁਸੀਂ 0 ਹੀ ਰੱਖਣਾ ਹੈ, ਉਸ ਚੀਜ਼ ਦਾ ਤੁਸੀਂ ਖਿਆਲ ਰੱਖਣਾ, ਠੀਕ ਹੈ ਜੀ। ਸੋ ਨੈਚੁਰਲ ਨੰਬਰ ਪਤਾ ਲੱਗ ਗਿਆ, ਹੋਲ ਨੰਬਰ ਪਤਾ ਲੱਗ ਗਿਆ, ਸਥਾਨਕ ਮੁੱਲ ਪਤਾ ਲੱਗ ਗਿਆ, ਅੰਕਿਤ ਮੁੱਲ ਪਤਾ ਲੱਗ ਗਿਆ, ਠੀਕ ਹੈ ਜੀ। ਸੋ ਪਹਿਲੇ ਵੀਡੀਓ 'ਚ ਇੰਨਾ ਹੀ ਕਰ ਲਓ ਜੀ, ਠੀਕ ਹੈ ਜੀ। ਸੋ ਜੇ ਅੱਛੀ ਲੱਗੀ ਹੈ ਤਾਂ ਤੁਹਾਡੇ ਕੋਲ ਸ਼ੇਅਰ ਵੀ ਕਰ ਦਿਓ ਆਪਣੇ ਪੀਅਰਸ ਨੂੰ, ਠੀਕ ਹੈ। ਅਤੇ ਜਿਹੜਾ ਚੈਨਲ ਹੈਗਾ ਤੁਹਾਡੇ ਕੋਲ, ਸਬਸਕ੍ਰਾਈਬ ਕਰ ਲਓ ਤੁਹਾਡੇ ਕੋਲ, ਇਹ ਤੁਹਾਨੂੰ ਹਰ ਕੰਪੀਟੀਸ਼ਨ ਨੂੰ ਕਰੈਕ ਕਰਨ 'ਚ ਹੈਲਪਫੁਲ ਹੋਏਗਾ। ਥੈਂਕ ਯੂ।